वेलकम टू डी डी अकैडमी। सो आप बेसिकली इंडियन ज्योग्राफी है जो थोड़ी वो मोस्ट ऑफ कवर कर ही ली है, उस सिर्फ थोड़े फैक्चुअल पार्ट्स बचे ने जो कि तुसी सर्च करके इंटरनेट पर उन फैक्ट्स में रीड आउट कर सकते हो। उन्होंने उपर आप अगर टाइम लगाइए तो वो ज़्यादा बेनीफिशियल नहीं होगा। इस तो बाद अज आप गल करांगे पंजाब की ज्योग्राफी बारे। पंजाब का ज्योग्राफिकल एक्सटेंट की है, कितों तक कितने तक पाया जाता है, कितने ज पंजाब सिचुएटड है, किन्ना कि एरिया है, तो किड़े किड़े मिट्टियां पाई जाएँ, ये सारी चीज़ों की आप गल करा। तो पंजाब बेसिकली आप जो ज्योग्राफी ना सारिया रिलेटड चीज़ा आ रही वेटलैंड वगैरह हो गया, यह सारिया आप कवर करने की कोशिश करा जी। सो फस्टली आप देखिए एक फिगर ड्रा करने की कोशिश की है पंजाब की थोड़ी है। स्पेसिफिकली थोड़े को नवा एक जिला ऐड होगा मलेरकोटला रीसेंटली ऐड हो, तो तुहाड़ी प्रीवियस किन्ने जिले सीगे वह काउंट कर लियो, उस एक होर ऐड कर लियो, मेरे ज़्यादा नंबर याद नहीं रहते इस करके आई थिंक 23 हो गए ने। सो आप गल लैके चलीए कि जी पंजाब का लैटीट्यूडनल एक्सटेंट की है, थोड़ा कितों लैके कितने तक यह पाया जाता है। इत्थे थोड़ा पंजाब स्टार्टिंग होंगे शुरू तो 29 डिग्री तो लैके 30 मिनट, इत्थे पेथे तक पाया जाता है 32 डिग्री 32 मिनट नॉर्थ। इन्ना यदा जो तुसी कह सकते होंगे लैटीट्यूडनल एक्सटेंट है। लोंगीट्यूडनल एक्सटेंट की आप गल करिए 73 डिग्री 55 मिनट, तो उस तो बाद 76 डिग्री 50 मिनट ईस्ट, यह इसका जी लोंगीट्यूडनल एक्सटेंट पंजाब का इन्ना पाया जाता है। पंजाब अपना बेसिकली इंडिया के नॉर्थ नदर पार्ट के आता गा, कोई ज़्यादा वड्डा पोर्शन पंजाब के कोल नहीं है, ओनली 1.2% ऑफ कवरिंग एरिया अपने लवे है, जिद 50,365 किलोमीटर स्क्वेयर लैंड अपने कोल आउंदी हैगी। तो इस दे जो उपरली साइड है इतने इंडियन स्टेट्स, बाकी साइड तो इंडियन स्टेट्स लगदिया ने, इस साइड पंजाब के पाकिस्तान पाया जाता जो कि इंटरनेशनल बाउंडरी क्रिएट करता है पंजाब की, इस साइड पाया जाता पाकिस्तान। टॉप ते तुहाडे कोल पाया जाता जी जम्मू कश्मीर, इस साइड के आ जाता हिमाचल, नीचे इतने तुहाडे कोल इतने पाया जाता जी हरियाणा, जो नेबरिंग स्टेट्स ने गियां इंडिया दियां, राजस्थान, एंड इस साइड के उपर आ गया चंडीगढ़ जो तुहाडी कैपिटल है पंजाब की। पंजाब इंडिया के लैवल पर जो आप गल की सगियाँ कि इंडिया के हिमालय पाए जाते प्लेन्स पाए जाते हैं, पंजाब की है जो इंडिया के इंडस गैंगस प्लेन पाए जाते हैं, इंडस के गैंजस प्लेन ने गए कहते भाव सिंधु तो गंगा के जो प्लेन्स ने उन्होंने पाया जाता है। जो इंडिया के आप बेसिक दे लैवल लैके चलीए इंडस बाहर की गल हैगी, इंडिया की गल करिए इंडिया के सतलुज तो गंगा प्लेन पंजाब के प्लेन्स में कहा जाता, इन दोनों तो जो मिलकर बनते हैं वो ये पोर्शन पाया जाता। हूँ आप देखिए सी पंजाब जो इंडिया के मेजर सोयल्स की सी अल्यूवियल सोयल्स के आ जाते हैं, अल्यूवियल सोयल्स थोड़िया वो होंदिया ने जो रिवर डिपोजिट करते हैं। हूँ वो सोयल्स भी की नेगे थोड़िया काफ़ी ज़्यादा मात्रा के वंडिया जा सकती हैं। आप अगर छोटा पोर्शन वह लैके चलिए जिदा कि पंजाब का एरिया सोयल्स आप अगर कवर करा तो आप उसकी भी अगर गल करा। हूँ पहले आप देख लें इतने जो पंजाब है उन्होंने आप कि हिस्सों के वंड सकते हैं। पहला तुसी देख लो कि पंजाब सारा 3,062 स्क्वेयर किलोमीटर यदा एरिया जो कि इंडिया का 1.4% है टोटल का, तो यह ज्योग्राफिकल एक्सटेंट के पंजाब 18वें रैंक से आता है जी पूरे इंडिया के साइज़ के वजो इतने तक यह पाया जाता। हूँ आप पंजाब नूं वंड देंगे ज्योग्राफिकल एक्सटेंट से जा यदि फिजियोग्राफी के कितने की पाया जाता वो बारे आप गल करते हैं। पंजाब के सारे तो पहले तोड़े पाए जाते हैं शिवालिक हिल्स, जो आप गल की सी जो हिमालयस के फुट हिल्स से बहुत ही यंग माउंटेनस ने जो हिमालय यंग माउंटेनस के पार्ट्स में आप बोलते हैं शिवालिक रेंज, वो शिवालिक हिल्स पंजाब इस साइड पर जो थोड़ा आ गया ईस्टर्न पार्ट आ गया नॉर्थ ईस्टर्न पार्ट आ गया इतने शिवालिक हिल्स पाई जाए। शिवालिक हिल्स थोड़िया बेसिकली चलदिया ने जी जम्मू कश्मीर आ गया आ साइड के उपर, इस साइड के उपर जो चलदिया ने यह आ गई थोड़ी शिवालिक रेंज,
ਅਤੇ ਇਹਨਾਂ ਦਾ ਕੁਛ ਕੁਛ ਪਾਰਟ ਪੰਜਾਬ ਦੇ ਵਿੱਚ ਵੀ ਪੈਂਦਾ ਗਾ, ਜਿਸ ਤਰ੍ਹਾਂ ਕਿ ਰੂਪਨਗਰ ਅਨੰਦਪੁਰ ਦੀਆਂ ਪਹਾੜੀਆਂ ਹੋ ਗਈਆਂ, ਹੁਸ਼ਿਆਰਪੁਰ ਦੀਆਂ ਪਹਾੜੀਆਂ ਹੋ ਗਈਆਂ, ਇਧਰਲੀ ਸਾਈਡ ਵੀ ਇਹ ਪਾਏ ਜਾਂਦੇ ਨੇਗੇ। ਇਹਨਾਂ ਦੀ ਜੋ ਵਿਰਥ ਪਾਈ ਜਾਂਦੀ ਹੈ, ਪੰਜਾਬ ਦੀ ਗੱਲ ਕਰਦੇ ਹਾਂ ਆਪਾਂ, ਪੰਜਾਬ ਦੇ ਵਿੱਚ 12 ਤੋਂ ਲੈ ਕੇ 12 ਕਿਲੋਮੀਟਰ ਤੱਕ ਇਹਨਾਂ ਦੀ ਵਿਰਥ ਪਾਈ ਜਾਂਦੀ ਹੈ। ਅਤੇ ਇਹ ਤੁਹਾਡੀਆਂ ਪਾਈ ਜਾਂਦੀਆਂ ਨੇ ਜੀ ਮੇਨਲੀ ਪਠਾਨਕੋਟ, ਹੁਸ਼ਿਆਰਪੁਰ ਐਂਡ ਗੁਰਦਾਸਪੁਰ, ਅਤੇ ਉਸ ਤੋਂ ਬਾਅਦ ਤੁਹਾਡੇ ਕੋਲ ਆ ਜਾਂਦੀ ਹੈ ਨਵਾਂਸ਼ਹਿਰ ਅਤੇ ਰੂਪਨਗਰ ਡਿਸਟ੍ਰਿਕਟ, ਜੋ ਅਨੰਦਪੁਰ ਵਾਲੀ ਸਾਈਡ ਹੈ। ਸਾਰੇ ਹੀ ਤੁਹਾਡੀ ਈਸਟਰਨ ਸਾਈਡ ਪੰਜਾਬ ਦੀ ਇੱਥੇ ਆ ਰਹੀ ਹੈ, ਜੋ ਪੂਰਬੀ ਸਾਈਡ ਆ ਰਹੀ ਹੈ, ਇਹ ਸ਼ਿਵਾਲਿਕ ਰੇਂਜ ਨਾਲ ਟਕੀ ਹੋਈ ਹੈ ਜੀ। ਇੱਥੇ ਇਹ ਪਾਈ ਜਾਂਦੀ ਹੈ, ਜੋ ਬਿਲਕੁਲ ਐਂਟਰ ਕਰਦੇ ਹੀ ਇੱਥੇ ਇੱਥੇ ਪਾਏ ਜਾਂਦੇ ਨੇ। ਇੱਦਾਂ ਨਹੀਂ ਕਿ ਸਾਰੇ ਜ਼ਿਲ੍ਹੇ ਇਸ ਦੇ ਅੰਡਰ ਆਉਂਦੇ ਨੇ, ਬਟ ਇਹਨਾਂ ਹੀ ਵਿਰਥ ਕੇ 5 ਤੋਂ ਲੈ ਕੇ 12 ਕਿਲੋਮੀਟਰ ਇੱਥੇ ਇੱਥੇ ਇਹ ਪਾਏ ਜਾਂਦੇ ਨੇ, ਬਿਕੋਜ਼ ਆਪਣਾ ਏਰੀਆ ਇਹ ਸਾਰਾ ਜੋ ਹਿਮਾਚਲ ਦੇ ਨਾਲ ਟੱਚ ਕਰਦਾ ਹੈਗਾ। ਉਸ ਤੋਂ ਬਾਅਦ ਆਪਾਂ ਜੋ ਇਹਨਾਂ ਦਾ ਸਲੋਪ ਹੈਗਾ ਹਿਲਸ ਦਾ, ਇਹ ਬੇਸਿਕਲੀ ਕਹਿਣ ਦਾ ਭਾਵ ਇਹਨਾਂ ਦੀ ਜੋ ਢਲਾਣ ਹੈ ਉਹ ਪੰਜਾਬ ਦੇ ਵੱਲ ਜ਼ਿਆਦਾ, ਅਤੇ ਹਿਮਾਚਲ ਦੇ ਵਿੱਚ ਇਹ ਸਟੀਪ ਨੇਗੀਆਂ, ਪੰਜਾਬ ਦੇ ਵੱਲ ਇਹਨਾਂ ਦੀ ਢਲਾਣ ਜ਼ਿਆਦਾ ਗੀ। ਸੋ ਇਸ ਤੋਂ ਬਾਅਦ ਆਪਣੇ ਲਵੇ ਆ ਜਾਂਦਾ ਇਹਨਾਂ ਜੋ ਡਿਸਟ੍ਰਿਕਟਸ ਨੇ ਜਾਂ ਇਹਨਾਂ ਹਿਲਸ ਨੇ, ਇਹਨਾਂ ਤੋਂ ਬਾਅਦ ਜਿਹੜਾ ਆਪਣੇ ਲਵੇ ਏਰੀਆ ਸਟਾਰਟ ਹੁੰਦਾ ਉਹਨੂੰ ਬੋਲਦੇ ਨੇ ਕੰਢੀ ਏਰੀਆ। ਕੰਢੀ ਏਰੀਆ ਕੀ ਹੁੰਦਾ? ਬੇਸਿਕਲੀ ਜਦੋਂ ਜਿੱਥੇ ਕਹਿ ਸਕਦੇ ਹੋ ਮਾਊਂਟੇਨਸ ਜਾਂ ਹਿਲਸ ਵਗੈਰਾ ਪਾਈਆਂ ਜਾਂਦੀਆਂ ਨੇ, ਉਸ ਦੇ ਟੁੱਟ ਭੱਜ ਤੋਂ ਜੋ ਮਿੱਟੀ ਤਿਆਰ ਹੁੰਦੀ ਹੈ ਜਾਂ ਖੇਤਰ ਤਿਆਰ ਹੁੰਦਾ, ਬੇਸਿਕਲੀ ਉਹਨਾਂ ਦੇ ਫੁੱਟ ਹਿਲਸ ਆ ਉਹ ਪਹਾੜੀਆਂ ਦੇ ਪੈਰਾਂ 'ਚ ਹੀ ਤਿਆਰ ਹੁੰਦਾ, ਥੋੜ੍ਹਾ ਜਿਹਾ ਦੂਰ ਤੱਕ ਫੈਲ ਜਾਂਦਾ ਉਹ ਫੁੱਟ ਹਿਲਸ ਜੋ ਕੰਕਰ ਹੁੰਦੇ ਨੇ ਜਾਂ ਕੰਕਰਾਂ ਦੀ ਮਿੱਟੀ ਹੋ ਗਈ, ਪੱਥਰਾਂ ਦੀ ਮਿੱਟੀ ਹੋ ਗਈ, ਇਹਨਾਂ ਤੋਂ ਜੋ ਰੇਤ ਜਾਂ ਮਿੱਟੀ ਤਿਆਰ ਹੁੰਦੀ ਹੈ, ਜੋ ਏਰੀਆ ਤਿਆਰ ਹੁੰਦਾ, ਉਸ ਨੂੰ ਬੋਲਿਆ ਜਾਂਦਾ ਜੀ ਕੰਢੀ ਏਰੀਆ। ਬੇਸਿਕਲੀ ਉਹ ਕੰਢੀ ਏਰੀਆ ਖਵਾਉਂਦਾ ਹੁੰਦਾ ਹੈਗਾ। ਇਸ ਦੇ ਵਿੱਚ ਜੋ ਤੁਹਾਡਾ ਆ ਗਿਆ ਪਲੇਨਸ ਆ ਗਏ ਕੰਢੀ ਏਰੀਆ ਦੇ, ਇਹ ਪਾਏ ਜਾਂਦੇ ਨੇ ਆਪਣੇ ਕੋਲ ਪਠਾਨਕੋਟ, ਹੁਸ਼ਿਆਰਪੁਰ, ਰੋਪੜ ਅਤੇ ਚੰਡੀਗੜ੍ਹ। ਪਠਾਨਕੋਟ ਆ ਗਿਆ ਅਤੇ ਹੁਸ਼ਿਆਰਪੁਰ ਆ ਗਿਆ, ਰੋਪੜ ਏਰੀਆ ਆ ਗਿਆ ਅਤੇ ਚੰਡੀਗੜ੍ਹ, ਇਹ ਇੱਥੇ ਆਪਣੇ ਪਾਏ ਜਾਂਦੇ ਨੇ ਜੀ ਕੰਢੀ ਪਲੇਨਸ। ਇਹਨਾਂ ਨੂੰ ਬੋਲਦੇ ਨੇ ਕੰਢੀ ਪਲੇਨਸ, ਪੰਜਾਬ ਦੇ ਏਰੀਆ ਦੇ ਵਿੱਚ ਜੋ ਪਾਏ ਜਾਂਦੇ ਨੇਗੇ। ਉਸ ਤੋਂ ਬਾਅਦ ਇਹਦੇ ਕੋਲ ਗੁਰਦਾਸਪੁਰ, ਗੁਰਦਾਸਪੁਰ ਦੀ ਆਪਾਂ ਗੱਲ ਕੀਤੀ ਸੀ, ਨਵਾਂ ਸ਼ਹਿਰ ਹੋ ਗਿਆ, ਅਤੇ ਇਹਦੇ ਨਾਲ ਹੀ ਚੱਲਦੇ ਹੋਏ ਤੁਹਾਡੇ ਕੋਲ ਇਹਦੇ ਕੁਛ ਡਿਸਟ੍ਰਿਕਟਸ ਨੇ, ਹੁਸ਼ਿਆਰਪੁਰ ਹੋ ਗਿਆ, ਕੁਛ ਡਿਸਟ੍ਰਿਕਟਸ, ਕੁਛ ਕੁ ਜ਼ਿਲ੍ਹੇ ਇਹਨਾਂ ਦੇ ਵੀ ਕੰਢੀ ਦੇ ਇਲਾਕੇ ਦੇ ਵਿੱਚ ਆਉਂਦੇ ਨੇ, ਕੁਛ ਕੁਛ ਜ਼ਿਲ੍ਹੇ ਆਉਂਦੇ ਆ, ਪੂਰੀਆਂ ਡਿਸਟ੍ਰਿਕਟਸ ਨਹੀਂ ਆਉਂਦੀਆਂ ਜਿਹੜੀਆਂ ਕੰਢੀ ਦੇ ਇਲਾਕੇ ਦੇ ਵਿੱਚ ਆਉਂਦੀਆਂ ਨੇ ਜੀ। ਇਸ ਦੇ ਵਿੱਚ ਹੁਣ ਕੰਢੀ ਦੀ ਆਪਾਂ ਗੱਲ ਕਰ ਹੀ ਰਹੇ ਹਾਂ, ਤਾਂ ਨਾਲ ਇਹਦੇ ਨਾਲ ਰਿਵਰ ਨਾਲ ਜੋ ਸਟ੍ਰੀਮਸ ਜੁੜਦੀਆਂ ਨੇ ਉਹ ਵੀ ਨਿਬੇੜਦੇ ਨੇ। ਜੋ ਆਪਾਂ ਗੱਲ ਕੀਤੀ ਹੈ ਕਿ ਪਹਾੜਾਂ ਤੋਂ ਉੱਤਰਦੇ ਜੋ ਛੋਟੇ ਛੋਟੇ ਕੰਕਰ ਮਿੱਟੀ ਪਈ ਜਾਂਦੀ ਹੈ, ਉਸ ਤੋਂ ਬਾਅਦ ਕੀ ਹੁੰਦਾ, ਜਦੋਂ ਪਹਾੜ ਤੁਹਾਡੀ ਫੁੱਟ ਹਿਲਸ ਤੁਹਾਡੀ ਪਹਾੜਾਂ ਦੇ ਵਿੱਚ ਤੁਸੀਂ ਰਹਿੰਦੇ ਹੋ, ਤਾਂ ਉੱਥੋਂ ਕੋਈ ਰਿਵਰ ਵੱਡਾ ਜਨਰੇਟ ਇੱਕ ਥਾਂ ਤੋਂ ਨਹੀਂ ਹੁੰਦਾ। ਜਦੋਂ ਆਪਾਂ ਗੱਲ ਕੀਤੀ ਹੈ ਕਿ ਸ਼ਿਵਾਲਿਕ ਹਿਲਸ ਹੈ ਜੋ ਇੰਨੇ ਢਲਾਣ ਪੰਜਾਬ ਵੱਲ ਜ਼ਿਆਦਾ, ਤਾਂ ਮੀਂਹ ਜਦੋਂ ਪੈਦਾ ਹੁੰਦਾ ਗਾ, ਪੈਂਦਾ ਮੀਂਹ, ਤਾਂ ਸਾਰੀਆਂ ਸਲੋਪਸ ਤੋਂ ਹੀ ਪਾਣੀ ਪੰਜਾਬ ਵੱਲ ਡਿੱਗਦਾ ਗਾ, ਸਾਰਾ ਹੀ ਜਿੰਨੀਆਂ ਆਉਂਦੀਆਂ ਨੇਗੀਆਂ। ਸੋ ਬੇਸਿਕਲੀ ਅਗਰ ਚਾਹੇ ਇੱਥੋਂ ਤੁਹਾਡੇ ਕੋਲ ਇੱਥੋਂ ਸਤਲੁਜ ਆ ਰਿਹਾ, ਚਾਹੇ ਇੱਥੋਂ ਬਿਆਸ ਆ ਰਿਹਾ, ਜ਼ਰੂਰੀ ਨਹੀਂ ਕਿ ਸਾਰਾ ਪਾਣੀ ਉਹਨਾਂ ਦੇ ਵਿੱਚ ਡਿੱਗੇ। ਪਹਿਲਾਂ ਤਾਂ ਉਹ ਸਟਾਰਟਿੰਗ ਦੇ ਵਿੱਚ ਜੋ ਲੋਕਲ ਏਰੀਆਜ਼ ਨੇ ਉੱਥੇ ਕਾਫੀ ਜ਼ਿਆਦਾ ਪਾਣੀ ਡਿੱਗਦਾ, ਅਤੇ ਉੱਥੇ ਛੋਟੇ ਛੋਟੇ ਨਾਲੇ ਜਾਂ ਵੱਡੇ ਲੈਵਲ 'ਤੇ ਖੱਡਾਂ ਬਣ ਜਾਂਦੇ ਨੇਗੀਆਂ ਉਹ ਪਾਣੀ ਦੀਆਂ, ਅਤੇ ਉਹੀ ਪਾਣੀ ਅੱਗੇ ਜਾ ਕੇ ਬਿਆਸ ਅਤੇ ਸਤਲੁਜ ਦੇ ਵਿੱਚ ਰਲਦਾ ਗਾ। ਅਤੇ ਬੇਸਿਕਲੀ ਜੋ ਖੱਡਾਂ ਹੁੰਦੀਆਂ ਨੇ ਜਾਂ ਹੁੰਦੀਆਂ ਰੇਨੀ ਸੀਜ਼ਨ, ਜਾਂ ਤੁਸੀਂ ਕਹਿ ਸਕਦੇ ਹੋ ਕਿ ਤੁਹਾਡਾ ਮੌਨਸੂਨ ਲੈਵਲ ਪੀਰੀਅਡ ਦੇ ਵਿੱਚ ਇਹ ਜ਼ਿਆਦਾ ਪੈਦਾ ਹੁੰਦੀਆਂ ਨੇ, ਅਤੇ ਇਹਨਾਂ ਜੋ ਆਪਾਂ ਜ਼ਿਲ੍ਹਿਆਂ ਦੀ ਗੱਲ ਕੀਤੀ ਹੈ, ਇਹਨਾਂ ਦੇ ਵਿੱਚ ਹੀ ਖੱਡਾਂ ਜਾਂ ਨਾਲੇ ਪਾਏ ਜਾਂਦੇ ਨੇ ਜ਼ਿਆਦਾਤਰ। ਉਸ ਤੋਂ ਬਾਅਦ ਆਪਣੇ ਲਵੇ ਕੰਢੀ ਨੂੰ ਆਪਾਂ ਡਾਇਸੈਕਟ ਕਰ ਦਿਆਂਗੇ, ਇਹਦੇ ਵਿੱਚ ਆਪਣੇ ਲਵੇ 3 ਆ ਜਾਂਦੇ ਨੇ। ਜੋ ਕੰਢੀ ਏਰੀਆ ਹੈਗਾ, ਕੰਢੀ ਏਰੀਆ, ਇਹਦੀ ਉਚਾਈ ਹੁੰਦੀ ਹੈਗੀ ਸੀ ਲੈਵਲ ਤੋਂ 300 ਤੋਂ 400 ਮੀਟਰ, 300 ਤੋਂ 400 ਮੀਟਰ। ਉਸ ਤੋਂ ਬਾਅਦ ਆਪਣੇ ਨਾਲ ਆ ਜਾਂਦਾ ਗਾ ਇੱਕ ਹੋਰ ਏਰੀਆ, ਇਸੇ ਦੇ ਵਿੱਚ ਪੈ ਜਾਂਦਾ, ਉਹਨੂੰ ਬੋਲਦੇ ਜੀ ਚਾਂਗੜ, ਚਾਂਗੜ ਏਰੀਆ। ਚਾਂਗੜ ਤੁਹਾਡਾ ਬੇਸਿਕਲੀ ਰੋਪੜ ਜ਼ਿਲ੍ਹਾ ਆ ਗਿਆ, ਜੋ ਰੋਪੜ ਡਿਸਟ੍ਰਿਕਟ 'ਚ ਜੋ ਆਪਣੇ ਲਈ ਅਨੰਦਪੁਰ ਪਾਇਆ ਜਾਂਦਾ, ਉਹ ਬੇਸਿਕਲੀ ਤੁਹਾਡਾ ਆ ਜਾਂਦਾ ਗਾ ਚਾਂਗੜ ਦੇ ਏਰੀਆ ਵਿੱਚ, ਜੋ ਕੰਢੀ ਦਾ ਇੱਕ ਪਾਰਟ ਹੈਗਾ ਉਸੇ ਦੇ ਵਿੱਚ ਆ ਜਾਂਦਾ ਇਹ ਚਾਂਗੜ ਦੇ ਵਿੱਚ ਪਾਇਆ ਜਾਂਦਾ ਗਾ। ਅਤੇ ਇਹ ਜੋ ਐਕਸਟੈਂਡ ਕਰਦਾ, ਇਹ ਸਟ੍ਰਿਪ ਲੈਂਡ ਹੁੰਦੀ ਹੈ ਸਤਲੁਜ ਦੇ ਖੱਬੇ ਹੱਥ ਤੋਂ ਇਹ ਚੱਲਦਾ ਹੋਇਆ ਨੰਗਲ ਰੋਪੜ ਰੋਡ ਦੇ ਨਾਲ ਚੱਲਦਾ ਜੀ, ਇਹ ਸਤਲੁਜ ਜਦੋਂ ਆਉਂਦਾ ਉਹਦੇ ਖੱਬੇ ਹੱਥ। ਅਗਰ ਤੁਸੀਂ ਇਸ ਤਰ੍ਹਾਂ ਗਏ ਇਧਰਲੀ ਸਾਈਡ, ਤੁਸੀਂ ਕਹਿ ਸਕਦੇ ਹੋ ਨੰਗਲ ਰੋਪੜ ਰੋਡ ਦੇ ਨਾਲ ਜਿਹੜਾ ਇਹ ਏਰੀਆ ਪਾਇਆ ਜਾਂਦਾ ਉਹ ਆ ਗਿਆ ਤੁਹਾਡਾ ਚਾਂਗੜ ਏਰੀਆ। ਉਸ ਦੇ ਨਾਲ ਆਪਣੇ ਥਰਡ ਪਾਰਟ ਆ ਜਾਂਦਾ ਕੰਢੀ ਦੇ ਵਿੱਚ ਪਾਇਆ ਜਾਂਦਾ, ਉਹ ਹੈ ਜੀ ਘਾਰ, GHAR ਘਾਰ। ਹੁਣ ਰੋਪੜ ਏਰੀਆ ਦੇ ਵਿੱਚ
जो अपने लिए शिवालिक्स ने गे वह मुक्ने शुरू हो जाते हैं, जो शिवालिक के पहाड़ ने गे छोटे छोटे पार्ट्स के पाए जाते हैं। एक तुम पुरानिया साखियां वगैरह च भी सुनया हो सिरसा नदी पाई जाती सी, और सिरसा नदी जिथे पाई जाती सी उत्थे जिहड़े छोटे छोटे पहाड़ उन्होंने पाए जाते, जो छोटे छोटे तुम हिल्स टाइप के कुछ पाए जाते हैं गे एरियाज वह तुहाडे घर दे अंडर आ जाते हैं। रोपड़ डिस्ट्रिक्ट है ये, रोपड़ के डिस्ट्रिक्ट तुम कह सकते हो नूरपुर बेदी ब्लॉक, नूरपुर बेदी ब्लॉक इत्थे जो एरिया पाया जाता उन्हूं घर बोलते हैं गे। यह सिरसा नदी के नेड़े का एरिया पाया जाता जो कि अजकल सुक चुकी है, तो उत्थे परिवार विछोड़ा गुरद्वारा आई थिंक बनया हुआ उस एरिए की यह गल की गई है जिथे घर पाया जाता जी। हुण आपां गल करदे आं पंजाब दे विच पाए जाण वाले प्लेन्स दी। शिवालिक्स देख लिए, पहाड़ियाँ देख लिए, आपां कंडी एरिया देख लिया जो पहाड़ियों तो बाद आउंदा है, तो कंडी एरिए तो बाद जो अपने लिए पंजाब स्टार्ट होंदा है वह अपना सारा तुहाडा की आ जाता प्लेन्स दे विच आ जाता है। तो इत्थे कोई उबड़ खाबड़ नहीं आउंदी, बट ज़्यादातर उपजाऊ प्लेन नेगे, बहुत ही लंबे दूर तक पाए जाते हैं गे। इन्हों का जो प्लेन्स का लैवल हैगा इन्हों का है 180 तो लैके 300 मीटर सी लैवल तो यह उच्चे ने गे। सो यह अपने इस तो बाद कंडी तो बाद जोड़े अपने प्लेन्स स्टार्ट हो जाते जो सारा पंजाब दे विच पाए जाते हैं गे, तो यह रफली पंजाब का जो है 70% तक का एरिया कवर करते हैं जी। 70% तुहाडे कोल प्लेन्स पाए जाते हैं। हुण जो अपने लिए प्लेन्स ने गे इन्हों आपां दो पार्ट्स के बंट देंगे, जो आप गल की सी पहला भी अपने लिए जो दुआब पाए जाते हैं गे, सॉरी तीन पार्ट्स के बंटते हैं। पहला पोर्शन अपने लिए आ जाता जी माझा, उस तो बाद आ जाता दुआबा, नीचे आ जाता जी मालवा। मालवा तुहाडा सब नो वड्डा पोर्शन है जिदे 14 जिले पाए जाते हैं, तो तुहाडियां विधानसभा दियां 69 सीटां मालवा दे विच पाई जांदियां ने। जो आ गया माझा उसनों बोलिया जाता जी अपर बारी दुआब, इसनों बोलते हैं अपर बारी दुआब क्योंकि इतों की है जी तुहाडा ब्यास दरिया लंघता, इतों की है रावी लंघ रहा गा। सो ये की हो गया बारी दुआब, ब्यास ते रावी नूं बना के की बन गया जी बारी दुआब। ये थोड़े लिए मेनली चार डिस्ट्रिक्ट पाई जाने, पठानकोट, गुरदासपुर, अमृतसर ते तरन तारण। पठानकोट, गुरदासपुर, अमृतसर एंड तरन तारण यह माझे जिले के माझे एरिया डिस्ट्रिक्ट पाई जाने, तो इन्हों रावी ते ब्यास की ने सिंजते हैं इस एरिए। उस तो बाद आप गल करिए जी दुआबा, जनू बोलते हैं बिस्त दुआब। बिस्त किस तों बनया जी, यह सतलुज, बिस्त दुआब ब्यास एंड सतलुज बिस्त, बेसिकली इस तों यह बिस्त बनया। ट्रायलैंगर यह शेप के तिकोनी शेप के जो पाया जाता जी, साउथ के सतलुज चलता, उपर ये ब्यास चलता, यह एरिया है जो इतने पाया जाता है। ये थोड़े जो मेनली डिस्ट्रिक्ट पाई जगिया वह नेगिया कपूरथला, जलंधर, हुशियारपुर ते नवांशहर। हुशियारपुर का वैस्टर्न साइड पाई जाती है, नदन दूसरी साइड अपने उपरले पासे पाई जाती है, तो जलंधर ये दुआबा दे विच ये चार डिस्ट्रिक्ट पाई जाती ने। इस तो बाद आप गल करिए मालवा की, मालवा जो सतलुज तो बाद दा जिहड़ा एरिया स्टार्ट हो जाता गा वह मालवा हुंदा गा। हुण तुहाडा सतलुज है, जो सतलुज ने जे तुसीं गल भी करना चाहो तो पंजाब नूं दो पार्ट्स दे विच वंडदा, नदन पंजाब ते सदन पंजाब। मालवा दे विच अपने लवे 14 डिस्ट्रिक्ट पाई जाती ने गियां, जो कि काफ़ी बड़ा गा। उपरे तो सतलुज चलता है, नीचे तो साउथ के एक रिवर वगदा है, जो कि आप अगे जाके रिवर करा सीजनल रिवर के जाके करा घग्गर रिवर, इदा वगदा है नीचे घग्गर है। मालवा के 14 डिस्ट्रिक्ट पाई जाने गिया, जिन्हों के आ गया फिरोजपुर, फरीदकोट, फाजिलका, बठिंडा एंड बरनला, संगरूर, मानसा, मानसा के नाल पटियाला, मोहाली, मोगा आ गया इत्थे जी एंड मुक्तसर, उस तो बाद लुधियाना, रूपनगर, फतेहगढ़। सो यह तुहाडियां 14 डिस्ट्रिक्ट इहदे विच जो आप गल की है दुआब मालवा, ये मालवा के पाई जाने गियाँ। तीन अपने मेजर दुआब्स ने यह जिन्हों की आप गल कर ली, ये तो पंजाब की फिजियोग्राफी
चौथा जो सैक्ट बनता वह बनता थोड़ा ड्यून स्टबड प्लेन्स, ड्यून ड्यून स्टबड प्लेन्स। ड्यून स्टबड प्लेन्स की होंगे बेसिकली थोड़े वो वाले एरिया है जो राजस्थान के नाल लगते हैं, तो राजस्थान के जो मारूथल एरिया नाल लगन करके उतों की मिट्टी भी एक मारूथली टाइप की हो गई है। तो ड्यून स्टबड जोन बोलते हैं कि मिट्टी के बड़े बड़े इतने टिले पाए जाते हैं जिन्हों लोकल लैंग्एज टिब्बे बोलिया जाता, टिब्बा मेरा टिब्बिया के पिंड कोड़े सेम टिब्बे यही ने गे जो थोड़े इस एरिए पाए जाते हैं। इस आजगा फिरोजपुर, फिरोजपुर आ जाएगा बठिंडा एंड उस दे नाल मानसा, मानसा च भी टिब्बे पाए जाते हैं। यह थोड़े मालवा बैल्ट के जो सदर पार्ट्स के डिस्ट्रिक्ट ने उन्होंने पाए जाते हैं टिब्बे। तो मोस्ट ऑफ अज के टाइम की है टिब्बे काफ़ी ज़्यादा हद तक चक दिए गए हैं, तो उन्होंने साफ करके लैंड को क्या कल्टीवेट करने योगी बना लिया गया। तो इस करके यह एक अज ये एरियाज़ भी जो किसी टाइम टिब्बिया के अंडर आते हैं वो प्रोमीनेंट अजकल खेती प्रोड्यूस कर रहे हैं, जिस तरह के मानसा रीसेंटली 25,000 एकड़ जो सीधी बिजाई कर रहा है थोड़ी झोने की, तो पूरे पंजाब दे विचों इसलिए पहले नंबर पर आएगा मानसा। चलो जी इस तो बाद इन्हां दी जो गल कर लिए पाए जाते 220 मीटर तो लैके 183 मीटर, 220 मीटर तो 183 मीटर यह हाई पाए जाते हैं सी लैवल तो, आह वाला जो अपना ड्यून स्टबड की गल कर रहे हैं जी। आप इस तो बाद आप हम देख लें बेसिकली पंजाब का ड्रेनेज सिस्टम पानी, अपने लिए दो तरह का पानी प्रोड्यूस होता पंजाब दे विच पानी आउंदा गा। दो तरह के रिवर अपने लिए पाए जाते हैं जी, एक तो रिवर हो गए जो तुहाडे सारा साल चलते हैं जिन्हां नूं पेरिनियल रिवर बोलते हैं, जो पहाड़ों चो राइज होंदे ने ते सारा साल चलते हैं। एक रिवर होंदे ने तुहाडे सीजनल जिहड़े सीजन आउण ते चलते हैं उन्हां नूं बोलिया जाता सीजनल रिवर। हुण अपने कोल जो पेरिनियल रिवर ने बेसिकली पंजाब से पंजाब नूं पंचनद बोलिया जाता सीगा। पंचनद क्यों बोलिया जाता सी क्योंकि पंजाब दे विच पंज रिवर पाए जाते जी, सतलुज, ब्यास, रावी, चनाब ते जेलम। बट पार्टीशन तो बाद अपने लिए ओनली तीन तुहाडे की ने रिवर बच गए कि रावी की बहुत ही छोटी टंग जी पंजाब दे विच आउंदी है, ज़्यादा रावी भी नहीं है। सो ये पार्टीशन तो पहला दी आपां गल करिए तुहाडे पंजाब नूं पंचनद बोलिया गया, वेदास दे विच पंचनद बोलिया गया, तो ग्रीक लैंग्एज दे विच, ग्रीक लैंग्एज दे विच जो इसका नाम सी वह सीगा पेंटो पटामिया। ग्रीक्स ने इनू पेंटोपटामिया का नाम दिता सी, कहन दा भाव लैंड ऑफ फाइव रिवर्स, लैंड ऑफ फाइव रिवर्स ने नाल इनू पेंटोपटामिया कहा सी। ते पंजाब जो शब्द बनया दो फारसी शब्दों नू जोड़ के बनया, पहला जो पंज हैगा पंज आप दा मतलब हुंदा गा धरती, सॉरी आप दा मतलब आप दा मतलब होंदा है पानी, पंज पानियां दी धरती। सो इतों ही तुहाडा पंजाब की है नेम डेवलप होया। हुण इहदे विच जो रिवर पाए जाते सीगे इन्हां नूं एंशियंट नेम की दिता जाता सी, पेपर दे विच पुछ ले जाते हैं तो काफ़ी ज़्यादा पंजाब दे पेपरां दे विच इह क्वेश्चन आउंदा भी है। इन्हां दे एंशियंट नेम की सीगे, जो सतलुज सतलुज सीगा इहनूं बोलिया जाता सी सतु सतलूत्री, सतलूत्री इनू दिता गया नाम एंशियंट नेम जो वेदास का जो नेम इनू दिता गया सी। ब्यास नू दिता गया विपास एंड रावी का जो पुराना नेम सीगा वो सी परुशनी, परुशनी रावी नू बोलिया जाता सी। चिनाब नू बोलिया जाता सी अस्कनी। जेहलम का पुराना नाम सी जी वितास्ता। उस तो बाद इंडस का पुराना नाम सी सिंधु एंड सरस्वती का जो पुराना नाम सी सरस्वती। सरस्वती रिवर अपने लिए अजकल नहीं है, वह अलोप हो चुका है टाइम के नाल। पहला इतने पाया जाता सी जो कि हरियाणा के नगदा सी, हरियाणा दिल्ली कोल दी रिवर नगदा सी, एंशियंट टाइम के अजकल नहीं पाया जाता वो। उहदी आपां गल करांगे जी अगे जाके जो आपां पंजाब दी जां इंडिया दी हिस्ट्री गल करांगे सरस्वती दी। सो आपां पेरिनियल रिवर देख लैने जिहड़े हर साल पानी नाल वगदे रहिंदे ने, किहड़े रिवर ने तुहानूं पता ही हो सतलुज, ब्यास ते रावी हर साल पानी नाल वगदे रहिंदे। पहलां आपां गल कर लैने सतलुज दी। सतलुज जो रिवर है तुहाडा मानसरोवर लेक दे कोले रकास लेक है,
ਰਕਾਸ ਲੇਕ ਮਾਨ ਸਰੋਵਰ ਦੇ ਕੋਲ ਹੀ ਹੈ, ਮਾਨ ਸਰੋਵਰ ਲੇਕ ਪਾਈ ਜਾਂਦੀ ਹੈ, ਉੱਥੋਂ ਇਹ ਓਰੀਜਨੇਟ ਹੁੰਦਾ ਹੈਗਾ, ਜੋ ਕਿ ਤੁਹਾਡਾ ਪਾਇਆ ਜਾਂਦਾ ਹੈਗਾ ਤਿੱਬਤ ਦੇ ਵਿੱਚ, ਇਹ ਪਾਇਆ ਜਾਂਦਾ ਤਿੱਬਤ ਦੇ ਵਿੱਚ ਇਹ ਪਾਇਆ ਜਾਂਦਾ, ਅਤੇ ਇਹ ਉੱਚਾਈ ਤੋਂ ਜਨਰੇਟ ਹੁੰਦਾ 4555 ਮੀਟਰ ਦੀ ਉੱਚਾਈ ਤੋਂ ਇਹ ਉੱਥੋਂ ਆਉਣਾ ਸ਼ੁਰੂ ਕਰਦਾ ਜੀ। ਜਦੋਂ ਇਹ ਉੱਥੋਂ ਚੱਲਦਾ ਹੈਗਾ ਉਸ ਏਰੀਆ ਦੇ ਵਿੱਚ ਸਤਲੁਜ ਦਾ ਜੋ ਨਾਮ ਦਿੱਤਾ ਗਿਆ ਉਹ ਦਿੱਤਾ ਗਿਆ ਲੰਗਚੇਨ ਖੰਬਾਬ, ਲੰਗਚੇਨ ਖੰਬਾਬ ਸਤਲੁਜ ਨੂੰ ਤਿੱਬਤ ਦੇ ਵਿੱਚ ਬੋਲਿਆ ਗਿਆ ਹੈਗਾ। ਉਸ ਤੋਂ ਬਾਅਦ ਇਹ ਆਉਂਦਾ ਹੋਇਆ ਸਦਨ ਸਲੋਪਸ ਦੇ ਵਿੱਚ, ਜੋ ਕੈਲਾਸ਼ ਪਰਬਤ ਹੈ ਉੱਥੋਂ ਦੀ ਸਦਨ ਸਲੋਪਸ ਦੇ ਵਿੱਚ ਪਾਸ ਕਰਦਾ ਹੋਇਆ ਸ਼ਿਪਕੀ ਲਾ, ਹਿਮਾਚਲ ਦੇ ਪ੍ਰਦੇਸ਼ ਦੇ ਵਿੱਚ ਆਪਾਂ ਸ਼ਿਪਕੀ ਲਾ ਪਾਸ ਜੋ ਕੀਤਾ ਸੀ, ਆਪਾਂ ਜੋ ਮਾਊਂਟੇਨਸ ਕੀਤੀਆਂ ਸੀ ਸ਼ਿਪਕੀ ਲਾ ਪਾਸ ਕੀਤਾ ਸੀ, ਉੱਥੋਂ ਹਿਮਾਚਲ ਪ੍ਰਦੇਸ਼ ਦੇ ਵਿੱਚ ਇਹ ਐਂਟਰ ਕਰਦਾ। ਐਂਟਰ ਕਰਦਾ ਹੋਇਆ ਸ਼ਿਪਕੀ ਲਾ ਦੇ ਵਿੱਚ ਇਹ ਕੰਵਰ ਵੈਲੀ ਤੋਂ ਲੰਘਦਾ ਹੋਇਆ ਹਿਮਾਚਲ ਪ੍ਰਦੇਸ਼ ਦੇ ਵਿੱਚ ਬਿਲਾਸਪੁਰ ਡਿਸਟ੍ਰਿਕਟ ਦੇ ਵਿੱਚ ਆ ਜਾਂਦਾ ਜੀ। ਹਿਮਾਚਲ ਪ੍ਰਦੇਸ਼ ਦੇ ਕੰਵਰ ਵੈਲੀ ਤੋਂ ਪਾਸ ਕਰਦਾ ਹੋਇਆ ਬਿਲਾਸਪੁਰ ਡਿਸਟ੍ਰਿਕਟ ਦੇ ਵਿੱਚ ਇਹ ਐਂਟਰ ਕਰਦਾ ਜੀ। ਉਸ ਤੋਂ ਬਾਅਦ ਚੱਲਦਾ ਹੋਇਆ ਜੀ ਇਹ ਨੰਦਾ ਦੇਵੀਆਂ ਜੋ ਨੈਣਾ ਦੇਵੀ ਦੀਆਂ ਪਹਾੜੀਆਂ ਨੇ ਉਹਨਾਂ ਨੂੰ ਕੱਟ ਕਰਦਾ ਹੋਇਆ ਭਾਖੜਾ ਦੇ ਜ਼ਰੀਏ ਪੰਜਾਬ ਦੇ ਵਿੱਚ ਐਂਟਰ ਕਰਦਾ ਜੀ ਤੁਹਾਡਾ ਸਤਲੁਜ। ਨੰਦਾ ਦੇਵੀਆਂ ਦੀ ਨੈਣਾ ਦੇਵੀ ਦੀ ਪਹਾੜੀ ਨੂੰ ਕੱਟ ਕਰਕੇ ਉਸ ਤੋਂ ਬਾਅਦ ਐਂਟਰ ਕਰਦਾ, ਜਿਸ ਨੂੰ ਭਾਖੜਾ ਜੌਰਜ ਵੀ ਬੋਲਿਆ ਜਾਂਦਾ ਜਾਂ ਭਾਖੜਾ ਖਾੜੀ ਵੀ ਬੋਲਿਆ ਜਾਂਦਾ ਜਦੋਂ ਪੰਜਾਬ ਦੇ ਵਿੱਚ ਇਹ ਐਂਟਰ ਕਰਦਾ ਗਾ। ਉਸ ਤੋਂ ਬਾਅਦ ਜੀ ਪੰਜਾਬ ਦੇ ਵਿੱਚ ਇਹ ਬੇਸਿਕਲੀ ਸਾਰੇ ਪੰਜਾਬ ਦੇ ਵਿੱਚ ਰੋਪੜ ਤੋਂ ਚੱਲਦਾ ਹੋਇਆ ਇੱਦਾਂ 100 ਕਿਲੋਮੀਟਰ ਦਾ ਸਫ਼ਰ ਤੈਅ ਕਰਦਾ ਹੋਇਆ ਇੱਥੇ ਬਿਆਸ ਨੂੰ ਇਹ ਹਰੀ ਕੇ ਤਰਨ ਤਾਰਨ ਡਿਸਟ੍ਰਿਕਟ ਦੇ ਵਿੱਚ ਹਰੀ ਕੇ ਨਾਮ ਹੈ ਇੱਥੇ ਜੋ ਤੁਹਾਡਾ ਪ੍ਰੋਜੈਕਟ ਬਣਿਆ ਉੱਥੇ ਆ ਕੇ ਇੱਥੇ ਇਹਨੂੰ ਮਿਲਦਾ ਹੈਗਾ ਅਤੇ ਇਸ ਨੂੰ ਹਰੀ ਕੇ ਪੱਤਣ ਵੀ ਬੋਲਦੇ ਨੇ। ਉੱਥੇ ਆ ਕੇ ਬਿਆਸ ਨੂੰ ਮਿਲਦਾ ਅਤੇ ਉਸ ਤੋਂ ਬਾਅਦ ਦੋਨੋਂ ਬਿਆਸ ਅਤੇ ਸਤਲੁਜ ਇਕੱਠੇ ਹੋ ਕੇ ਫਿਰੋਜ਼ਪੁਰ ਡਿਸਟ੍ਰਿਕਟ ਦੇ ਵਿੱਚ ਇਹ ਕੀ ਨਾਮ ਹੈ ਤੁਹਾਡਾ ਪਾਕਿਸਤਾਨ ਦੇ ਵਿੱਚ ਐਂਟਰ ਕਰ ਜਾਂਦੇ ਨੇ ਜੀ। ਚਲੋ ਜੀ ਇਸ ਤੋਂ ਬਾਅਦ ਇਹ ਰਾਵੀ ਚਿਨਾਬ ਅਤੇ ਜੇਹਲਮ ਨੂੰ ਪਾਕਿਸਤਾਨ ਦੇ ਵਿੱਚ ਜਾ ਕੇ ਮਿਲਦੇ ਨੇ, ਤਿੰਨੇ ਰਿਵਰਸ ਨੂੰ ਮਿਲਦੇ ਨੇ ਰਾਵੀ ਚਿਨਾਬ ਜੇਹਲਮ ਬੇਸਿਕਲੀ ਆਪਸ ਦੇ ਵਿੱਚ ਪਹਿਲਾਂ ਤੋਂ ਮਿਲ ਜਾਂਦੇ ਨੇ ਇਹ ਜਾ ਕੇ ਬਾਅਦ ਦੇ ਵਿੱਚ ਮਿਲ ਜਾਂਦੇ ਨੇ ਅਤੇ ਜਿੱਥੇ ਜਾ ਕੇ ਸਤਲੁਜ ਬਿਆਸ ਰਾਵੀ ਚਿਨਾਬ ਅਤੇ ਜੇਹਲਮ ਨੂੰ ਮਿਲਦਾ ਹੈਗਾ ਜਿੱਥੇ ਰਾਵੀ ਅਤੇ ਰਾਵੀ ਚਿਨਾਬ ਜੇਹਲਮ ਤਿੰਨੇ ਮਿਲ ਜਾਂਦੇ ਨੇ ਤਾਂ ਉਹਨਾਂ ਨੂੰ ਤ੍ਰੀਮਾਬ ਬੋਲਿਆ ਜਾਂਦਾ ਤ੍ਰੀਮਾਬ ਜੋ ਜਾ ਕੇ ਇਹ ਦੋਨੋਂ ਵੀ ਮਿਲ ਜਾਂਦੇ ਨੇ ਜਿੱਥੇ ਜਾ ਕੇ ਉਹਨੂੰ ਫਿਰ ਉੱਥੇ ਇਹਨੂੰ ਬੋਲਿਆ ਜਾਂਦਾ ਪੰਜ ਨਦ ਇਹ ਨਾਮ ਦਿੱਤਾ ਜਾਂਦਾ ਜੀ ਜਦੋਂ ਜਾ ਕੇ ਇਹ ਦੋਨੋਂ ਮਿਲ ਜਾਂਦੇ ਨੇ। ਇਹ ਹੈ ਜੀ ਤੁਹਾਡਾ ਸਤਲੁਜ ਰਿਵਰ। ਸੋ ਬੇਸਿਕਲੀ ਇਹ ਤੁਹਾਡੀ ਇੰਟਰਨੈਸ਼ਨਲ ਬਾਉਂਡਰੀ ਵੀ ਕ੍ਰੀਏਟ ਕਰਦਾ ਇੰਡੀਆ ਅਤੇ ਪਾਕਿਸਤਾਨ ਦੇ ਨਾਲ, ਇੱਥੇ ਆ ਕੇ ਫਿਰੋਜ਼ਪੁਰ ਡਿਸਟ੍ਰਿਕਟ ਦੇ ਵਿੱਚ ਆਪਣੇ ਲਈ ਇੰਟਰਨੈਸ਼ਨਲ ਬਾਉਂਡਰੀ ਬਣ ਜਾਂਦੀ ਹੈ ਫਿਰੋਜ਼ਪੁਰ ਟੂ ਫਾਜ਼ਿਲਕਾ 120 ਕਿਲੋਮੀਟਰ ਦੀ। ਇਸ ਤੋਂ ਬਾਅਦ ਜੀ ਇਹ ਦੋ ਪਾਰਟਸ ਦੇ ਵਿੱਚ, ਇਸ ਤੋਂ ਬਾਅਦ ਆਪਾਂ ਗੱਲ ਕਰੀਏ ਮੇਜਰ ਟਾਊਨਸ ਦੀ ਜੋ ਸਤਲੁਜ ਦੇ ਉੱਤੇ ਪਾਏ ਜਾਂਦੇ ਆ। ਸਤਲੁਜ ਦੇ ਉੱਪਰ ਤੁਹਾਡੇ ਕੋਲ ਮੇਜਰ ਟਾਊਨ ਹਿਮਾਚਲ ਪ੍ਰਦੇਸ਼ 'ਚ ਬਿਲਾਸਪੁਰ ਹੋ ਗਿਆ, ਰਾਮਪੁਰ ਹੋ ਗਿਆ, ਜਾਂ ਤੁਸੀਂ ਕਹਿ ਸਕਦੇ ਹੋ ਕਿ ਇੱਕ ਕਲਪਾ ਅਤੇ ਨਮਗਿਆ, ਇਸ ਤਰ੍ਹਾਂ ਦੇ ਤੁਹਾਡੇ ਦੋ ਟਾਊਨਸ ਪਾਏ ਜਾਂਦੇ ਨੇ। ਜਿਹੜੇ ਆਪਣੇ ਪੰਜਾਬ ਦੇ ਵਿੱਚ ਪਾਏ ਜਾਂਦੇ ਨੇ ਉਹ ਰੋਪੜ, ਫਿਲੌਰ, ਹਰੀਕੇ ਐਂਡ ਫਿਰੋਜ਼ਪੁਰ, ਇਹ ਮੇਜਰ ਟਾਊਨ ਸਤਲੁਜ ਦੇ ਉੱਪਰ ਪਾਏ ਜਾਂਦੇ ਨੇ। ਹੁਣ ਆਪਾਂ ਗੱਲ ਕਰਦੇ ਹਾਂ ਬਿਆਸ ਦੀ, ਬਿਆਸ ਵਾਲਾ। ਬਿਆਸ ਕੀ ਹੈ? ਇਹ ਤੁਹਾਡਾ ਓਰੀਜਨੇਟ ਹੁੰਦਾ ਹਿਮਾਚਲ ਪ੍ਰਦੇਸ਼ ਵਿੱਚ ਕੁੱਲੂ ਦੀਆਂ ਜੋ ਪਹਾੜੀਆਂ ਨੇ ਉਹਨਾਂ ਦੇ ਵਿੱਚ ਬਿਆਸ ਕੁੰਡ ਤੋਂ ਇਹ ਸਟਾਰਟ ਹੁੰਦਾ ਜੀ। ਉਸ ਤੋਂ ਬਾਅਦ ਰੋਹਤਾਂਗ ਪਾਸ ਤੋਂ ਇਹ ਆਉਂਦਾ ਹੋਇਆ 4000 ਮੀਟਰ ਦੀ ਉਚਾਈ ਤੋਂ ਆਉਂਦਾ ਰੋਹਤਾਂਗ ਪਾਸ ਤੋਂ 4000 ਮੀਟਰ, ਉੱਥੋਂ ਚੱਲਦਾ ਹੋਇਆ ਜੀ ਕੁੱਲੂ ਵੈਲੀ ਨੂੰ ਕੱਟ ਕਰਦਾ ਹੋਇਆ ਇਹ ਧੌਲਾ ਧਾਰ ਰੇਂਜ ਜੋ ਪਾਈ ਜਾਂਦੀ ਹੈਗੀ ਪਹਾੜੀਆਂ ਦੀ ਉਹਨਾਂ ਵਿੱਚ ਦੀ ਲੰਘਦਾ ਹੋਇਆ ਅੱਗੇ ਆ ਕੇ ਕਾਂਗੜਾ ਵੈਲੀ ਦੇ ਵਿੱਚ ਮਿਲਦਾ ਇਹ। ਕਾਂਗੜਾ ਵੈਲੀ ਤੋਂ ਆਉਂਦਾ ਹੋਇਆ ਫਿਰ ਹੁਸ਼ਿਆਰਪੁਰ ਡਿਸਟ੍ਰਿਕਟ ਦੇ ਵਿੱਚ ਪੰਜਾਬ ਦੇ ਵਿੱਚ ਐਂਟਰ ਕਰਦਾ, ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਕਾਂਗੜਾ ਵੈਲੀ ਤੋਂ ਇਹ ਐਂਟਰ ਕਰ ਜਾਂਦਾ ਜੀ। ਬਿਆਸ ਰਿਵਰ ਜਿੱਥੇ ਕਿ ਤਲਵਾੜਾ ਸ਼ਹਿਰ ਪਾਇਆ ਜਾਂਦਾ ਹੈਗਾ ਉੱਥੋਂ ਇਹ ਐਂਟਰ ਕਰਦਾ। ਫਿਰ ਇਸ ਦੇ ਨਾਲ ਜੋ ਆਪਾਂ ਗੱਲ ਕੀਤੀ ਸੀ ਕੰਢੀ ਏਰੀਆ ਦੇ ਵਿੱਚ ਜੋ ਖੱਡਾ ਵਗੈਰਾ ਪਾਈਆਂ ਜਾਂਦੀਆਂ ਨੇ ਇੱਥੇ ਆਲੇ ਦੁਆਲੇ, ਇਹ ਸਾਰੀਆਂ ਆ ਕੇ ਆਪਣਾ ਪਾਣੀ ਇਹਦੇ ਵਿੱਚ ਡਿਪੋਜ਼ਿਟ ਕਰਦੇ ਨੇ ਅਤੇ ਇਹਦੀ ਵੋਲਿਊਮ ਨੂੰ ਹੋਰ ਜ਼ਿਆਦਾ ਇਨਕਰੀਜ਼ ਕਰ ਦਿੰਦੀਆਂ ਨੇ ਪਾਣੀ ਦੀ ਵੋਲਿਊਮ ਨੂੰ ਬਿਆਸ ਦੀ ਨੂੰ। ਅਤੇ ਉਸ ਤੋਂ ਬਾਅਦ ਆਪਾਂ ਗੱਲ ਕਰੀਏ ਜੀ ਫਿਰ ਇਹ ਕਪੂਰਥਲਾ ਅਤੇ ਅੰਮ੍ਰਿਤਸਰ ਹੁੰਦਾ ਹੋਇਆ, ਕਪੂਰਥਲਾ ਜ਼ਿਲ੍ਹਾ ਅਤੇ ਅੰਮ੍ਰਿਤਸਰ ਹੁੰਦਾ ਹੋਇਆ ਇੱਥੇ ਤਰਨ ਤਾਰਨ ਆ ਕੇ ਹਰੀਕੇ ਅਤੇ ਸਤਲੁਜ ਨੂੰ ਜੁਆਇਨ ਕਰ ਲੈਂਦਾ ਹੈਗਾ। ਅਤੇ ਇਸ ਤੋਂ ਬਾਅਦ ਆਪਾਂ ਦੇਖਿਆ ਹੀ ਹੈ ਇਹ ਤੁਹਾਡਾ ਜ਼ਿਆਦਾਤਰ ਜਾ ਕੇ ਰਾਵੀ ਚਨਾਬ ਦੇ ਵਿੱਚ ਤ੍ਰਿਮਾਬ ਦੇ ਵਿੱਚ ਮਿਲ ਕੇ ਪੰਜ ਨਦ ਬਣਾ ਦਿੰਦੇ ਨੇ, ਜੋ ਇਹਦੀ ਟੋਟਲ ਲੰਬਾਈ ਹੈਗੀ 460 ਕਿਲੋਮੀਟਰ ਪੰਜਾਬ ਦੇ ਵਿੱਚ ਇਹ ਤੈਰਦਾ ਜੀ। ਜੋ ਬਿਆਸ ਹੈ ਤੁਹਾਡਾ ਪੰਜਾਬ ਦੇ ਵਿੱਚ ਚੱਲਦਾ 460 ਕਿਲੋਮੀਟਰ। ਲੈਫਟ ਸਾਈਡ ਹੈ ਜੋ ਇਹਦੀ ਖੱਬੀ ਸਾਈਡ ਹੈ ਉੱਥੇ ਜਿਹੜੀਆਂ ਟ੍ਰਿਬਿਊਟਰੀਜ਼ ਪਾਈਆਂ ਜਾਂਦੀਆਂ ਨੇ ਪਾਰਬਤੀ ਅਤੇ ਸੁਕੇਤਰੀ,
ਸੱਜੀ ਸਾਈਡ 'ਤੇ ਜੋ ਇਹਦੇ ਟ੍ਰਿਬਿਊਟਰੀਜ਼ ਪਾਈਆਂ ਜਾਂਦੀਆਂ ਨੇ ਓਹਲਮ, ਗੰਜ ਐਂਡ ਚੱਕੀ, ਐਂਡ ਇਹਦੇ ਉੱਪਰ ਜੋ ਮੇਜਰ ਟਾਊਨਸ ਪਾਏ ਜਾਂਦੇ ਨੇ ਹਿਮਾਚਲ ਪ੍ਰਦੇਸ਼ ਦੇ ਵਿੱਚ, ਮਨਾਲੀ ਹੋ ਗਿਆ, ਨਗਰ ਹੋ ਗਿਆ, ਕੁੱਲੂ ਅਤੇ ਮੰਡੀ। ਮੰਡੀ ਸ਼ਹਿਰ ਬਿਆਸ ਦਰਿਆ ਦੇ ਉੱਪਰ ਵਸਿਆ ਹੋਇਆ ਜੀ। ਪੰਜਾਬ ਦੇ ਵਿੱਚ ਜੋ ਮੇਜਰ ਟਾਊਨ ਪਾਏ ਜਾਂਦੇ ਨੇ ਬਿਆਸ 'ਤੇ, ਉਹ ਤੁਹਾਡੇ ਕੋਲ ਸਿਰਫ ਹਰੀਕੇ ਆ। ਐਂਡ ਜੀ ਇੱਕ ਮਣੀਕਰਨ ਗੁਰਦੁਆਰਾ ਜੋ ਬਹੁਤ ਹੀ ਫੇਮਸ, ਉਹ ਇਸੇ ਦੀ ਟ੍ਰਿਬਿਊਟਰੀ ਜੋ ਪਾਰਵਤੀ ਆ ਉਸੇ ਦੇ ਉੱਤੇ ਬਣਿਆ ਹੋਇਆ ਹੈਗਾ ਹਿਮਾਚਲ ਪ੍ਰਦੇਸ਼ ਦੇ ਵਿੱਚ। ਅਤੇ ਬਿਆਸ ਉੱਪਰ ਇੱਕ ਪੌਂਗ ਡੈਮ ਵੀ ਬਣਿਆ ਹੋਇਆ ਬਿਆਸ ਰਿਵਰ 'ਤੇ ਤਲਵਾੜਾ ਟਾਊਨ 'ਚ। ਅਤੇ ਕੰਢੀ ਕਨਾਲ ਇੱਥੇ ਨੀਅਰ ਤਲਵਾੜਾ ਦੇ ਵਿੱਚ ਕੰਢੀ ਕਨਾਲ ਹੈ, ਉਹਦਾ ਇੱਕ ਮੁਕੇਰੀਆਂ ਹਾਈਡਲ ਚੈਨਲ ਵੀ ਬਣਿਆ ਹੋਇਆ ਤਲਵਾੜਾ ਡਿਸਟ੍ਰਿਕਟ ਦੇ ਵਿੱਚ ਹੀ ਬਿਆਸ ਦੇ ਉੱਪਰ ਹੀ। ਹੁਣ ਆਪਾਂ ਗੱਲ ਕਰਦੇ ਹਾਂ ਰਾਵੀ ਦੀ, ਜੋ ਪੰਜਾਬ ਦਾ ਅੱਜ ਕੱਲ੍ਹ ਦੇ ਪੰਜਾਬ ਦਾ ਲਾਸਟ ਰਿਵਰ ਹੈ। ਇਹ ਤੁਹਾਡਾ ਓਰੀਜਨੇਟ ਹੁੰਦਾ ਰੋਹਤਾਂਗ ਪਾਸ ਤੋਂ, ਕੁੱਲੂ ਦੇ ਵਿੱਚ ਰੋਹਤਾਂਗ ਪਾਸ ਤੋਂ ਓਰੀਜਨੇਟ ਹੋ ਕੇ ਅੱਗੇ ਹਿਮਾਚਲ ਪ੍ਰਦੇਸ਼ ਤੋਂ 4400 ਕਿਲੋਮੀਟਰ ਦੇ ਐਲਟੀਟਿਊਡ 'ਤੇ ਓਰੀਜਨੇਟ ਹੁੰਦਾ ਹਿਮਾਚਲ ਪ੍ਰਦੇਸ਼ 'ਚ ਇਹ 4400 ਮੀਟਰ, ਸੋਰੀ, ਉੱਥੋਂ ਓਰੀਜਨੇਟ ਹੋ ਕੇ ਅੱਗੇ ਜੀ ਇਹ ਪੀਰ ਪੰਜਾਲ ਰੇਂਜ ਵਿੱਚੋਂ ਹੁੰਦਾ ਹੋਇਆ, ਧੌਲਾਧਾਰ ਦੇ ਜੋ ਨਦਨ ਸਲੋਪਸ ਨੇ ਪੀਰ ਪੰਜਾਲ ਉੱਥੋਂ ਰੇਂਜ ਵਿੱਚੋਂ ਹੁੰਦਾ ਹੋਇਆ ਚੰਬਾ ਵੈਲੀ ਦੇ ਥਰੂ ਇਹ ਪੰਜਾਬ ਦੇ ਵਿੱਚ ਚੌਂਦ ਬਲੇਜ ਹੈ, ਚੰਬਾ ਬਾਰਡਰ 'ਤੇ ਚੌਂਦ ਬਲੇਜ ਉੱਥੇ ਪੰਜਾਬ ਦੇ ਵਿੱਚ ਇਹ ਐਂਟਰ ਹੁੰਦਾ। ਚੌਂਦ ਵਿਲੇਜ, ਚੌਂਦ ਪਿੰਡ ਹੈ ਚੰਬਾ ਵੈਲੀ ਦੇ ਨਾਲ, ਜਾਂ ਚੰਬਾ ਖਾੜੀ ਦੇ ਨਾਲ। ਚੌਂਦ ਵਿਲੇਜ ਦੇ ਵਿੱਚੋਂ ਜੀ ਇਹ ਪੰਜਾਬ ਦੇ ਵਿੱਚ ਐਂਟਰ ਹੋ ਜਾਂਦਾ। ਉਸ ਤੋਂ ਬਾਅਦ ਇਹ ਇਸ ਸਾਈਡ ਚੱਲਦਾ ਹੋਇਆ ਇੰਡੋ ਪਾਕ ਦੀ ਇੱਕ ਬਾਉਂਡਰੀ ਕ੍ਰੀਏਟ ਕਰਦਾ, ਇੰਡੋ ਪਾਕਿਸਤਾਨ ਦੀ। ਅਤੇ ਬੇਸਿਕਲੀ ਅੰਮ੍ਰਿਤਸਰ ਐਂਡ ਪਠਾਨਕੋਟ, ਪਠਾਨਕੋਟ ਅੰਮ੍ਰਿਤਸਰ ਐਂਡ ਗੁਰਦਾਸਪੁਰ, ਇਹਨਾਂ ਡਿਸਟ੍ਰਿਕਟਸ ਦੀ ਵੀ ਇਹ ਇੱਕ ਬਾਉਂਡਰੀ ਕ੍ਰੀਏਟ ਕਰਦਾ ਪਾਕਿਸਤਾਨ 'ਚ ਐਂਟਰ ਹੋਣ ਤੋਂ ਪਹਿਲਾਂ। ਉਸ ਤੋਂ ਬਾਅਦ ਜੀ ਜੋ ਚਨਾਬ ਰਿਵਰ ਨੂੰ ਹੈਗਾ, ਜੋ ਆਪਣਾ ਜੇਹਲਮ ਅਤੇ ਚਨਾਬ ਜੋ ਐਕਚੁਅਲੀ ਇੱਥੇ ਪਹਿਲਾਂ ਕੰਬਾਈਨ ਹੋ ਗਏ ਸੀ, ਉਹਨਾਂ ਨੂੰ ਜਾ ਕੇ ਪਾਕਿਸਤਾਨ ਦੇ ਵਿੱਚ ਰੰਗਪੁਰ ਦੇ ਨੇੜੇ ਇੱਕ ਪਾਇਆ ਜਾਂਦਾ ਸਰਾਈ ਸਿੱਧੂ, ਸਰਾਈ ਸਿੱਧੂ ਪਾਕਿਸਤਾਨ ਦੇ ਵਿੱਚ ਪਾਇਆ ਜਾਂਦਾ, ਉੱਥੇ ਜਾ ਕੇ ਰੰਗਪੁਰ ਦੇ ਨੇੜੇ ਇਹ ਉਹਨਾਂ ਨੂੰ ਜੁਆਇਨ ਕਰ ਲੈਂਦਾ। ਉਸ ਤੋਂ ਬਾਅਦ ਜੀ ਰਾਵੀ ਰਿਵਰ ਨੀਚੇ ਜਾ ਕੇ ਜੇਹਲਮ ਅਤੇ ਚਨਾਬ ਨੂੰ ਇੱਥੇ ਇਕੱਠਾ ਹੋਣ ਤੋਂ ਬਾਅਦ ਇਹ ਸਤਲੁਜ ਜਾ ਕੇ ਇਹਨਾਂ ਨੂੰ ਮਿਲ ਜਾਂਦਾ, ਅਤੇ ਇਹ ਪੰਜ ਨਦ ਬਣ ਜਾਂਦੇ ਨੇ ਜੀ। ਜੋ ਮੇਨ ਟ੍ਰਿਬਿਊਟਰੀਜ਼ ਤੁਹਾਡੀਆਂ ਰਾਵੀ ਦੀਆਂ ਪਾਈਆਂ ਜਾਂਦੀਆਂ ਨੇਗੀਆਂ, ਉਹ ਨੇਗੀਆਂ ਉੱਜ, ਜਲਾਲੀਆ ਨਦੀ ਐਂਡ ਸੱਕੀ ਕਿਰਨ ਨਾਲਾ, ਇਹ ਮੇਨ ਪਾਈਆਂ ਜਾਂਦੀਆਂ ਨੇਗੀਆਂ। ਹੈੱਡਵਰਕਸ ਜੋ ਇਹਦੇ ਉੱਤੇ ਬਣੇ ਹੋਏ ਨੇਗੇ, ਅੱਪਰ ਬਾਰੀ ਦੁਆਬ ਕਨਾਲ ਸਿਸਟਮ ਮਾਧੋਪੁਰ ਦੇ ਵਿੱਚ ਸਿਚੁਏਟਡ ਹੈ ਇਹ। ਉਸ ਤੋਂ ਬਾਅਦ ਥੇਈ ਡੈਮ ਹੈ, ਜਿਹਨੂੰ ਰਣਜੀਤ ਸਾਗਰ ਡੈਮ ਵੀ ਬੋਲਿਆ ਜਾਂਦਾ, ਥੇਈ ਡੈਮ, ਇਹ ਵੀ ਇਸੇ ਦੇ ਉੱਪਰ ਸਟ੍ਰਿਕਟਡ ਹੈ, ਜੋ ਮਾਧੋਪੁਰ ਹੈਗਾ ਉਸੇ ਦੇ ਉੱਪਰ ਸਿਚੁਏਟਡ ਹੈ ਇਹ ਵੀ। ਡਾਊਨ ਸਟ੍ਰੀਮ ਦੇ ਵਿੱਚੋਂ ਜੀ ਥੇਈ ਡੈਮ ਸ਼ਾਹਪੁਰ ਕੰਢੀ ਪ੍ਰੋਜੈਕਟ ਹੈ ਜਿਹੜਾ, ਉਹ ਵੀ ਕਸ਼ਮੀਰ ਦੇ ਸਟੇਟ ਦੇ ਜਿਹੜੀ ਹਾਈਡਰੋਸਟ੍ਰਿਕਟੀ ਲਈ ਇਹਦੇ ਉੱਪਰ ਬਣਾਇਆ ਗਿਆ ਜੀ। ਹੁਣ ਆਪਾਂ ਕੈਚਮੈਂਟ ਦੀ ਗੱਲ ਕਰੀਏ ਤਾਂ ਸਤਲੁਜ ਦੇ ਵਿੱਚ ਸਾਰਿਆਂ ਨਾਲੋਂ ਵੱਧ ਪਾਣੀ ਹੈ, ਉਸ ਤੋਂ ਘੱਟ ਪਾਣੀ ਬਿਆਸ ਦੇ ਵਿੱਚ ਹੁੰਦਾ, ਉਸ ਤੋਂ ਘੱਟ ਰਾਵੀ ਦਰਿਆ ਦੇ ਵਿੱਚ ਪਾਇਆ ਜਾਂਦਾ ਜੀ। ਚਲੋ ਜੀ ਇਹ ਹੋ ਗਏ, ਇਸ ਤੋਂ ਬਾਅਦ ਆਪਾਂ ਲਾਸਟ ਰਿਵਰ ਦੀ ਗੱਲ ਕਰ ਲੈਂਦੇ ਹਾਂ, ਜੋ ਆਪਣੇ ਲਈ ਸੀਜ਼ਨਲ ਰਿਵਰ ਹੈ, ਅਤੇ ਇੱਕ ਹੀ ਪੰਜਾਬ ਦੇ ਵਿੱਚ ਸੀਜ਼ਨਲ ਰਿਵਰ ਹੈ, ਜਦੋਂ ਮੌਨਸੂਨ ਆਉਂਦੀ ਹੈ ਉਦੋਂ ਹੀ ਵਗਦਾ, ਤਾਂ ਉਹ ਬੇਸਿਕਲੀ ਹੈ ਤੁਹਾਡਾ ਰਿਵਰ ਘੱਗਰ। ਮੌਨਸੂਨ ਰੇਂਜ ਦੇ ਆਉਣ ਦੇ ਨਾਲ ਚੱਲਦੇ ਜੀ ਹਿਮਾਚਲ ਦੇ ਵਿੱਚ ਸਰਹਾਂ ਏਰੀਆ ਹੈਗਾ ਸਿਮੌਰ ਡਿਸਟ੍ਰਿਕਟ ਦੇ ਵਿੱਚ, ਅਤੇ ਸੋਲਨ ਡਿਸਟ੍ਰਿਕਟ ਹਿਮਾਚਲ ਪ੍ਰਦੇਸ਼ ਦੇ ਵਿੱਚ ਇਹ ਪਾਇਆ ਜਾਂਦਾ, ਉੱਥੋਂ ਇਹ ਓਰੀਜਨੇਟ ਹੁੰਦਾ। ਜਦੋਂ ਮੀਂਹ ਪੈਣ ਲੱਗਦੇ ਨੇ ਤਾਂ ਇਹ ਪਾਣੀ ਕੈਚਮੈਂਟ ਕਰਨਾ ਸ਼ੁਰੂ ਕਰ ਦਿੰਦਾ ਜੀ ਕਾਫੀ ਜ਼ਿਆਦਾ। ਉਸ ਤੋਂ ਬਾਅਦ ਪਿੰਜੌਰ ਅਤੇ ਮੋਰਨੀ ਦੀਆਂ ਪਹਾੜੀਆਂ ਨੇ, ਜੋ ਹਰਿਆਣਾ ਦੀਆਂ ਮੋਰਨੀ ਹਿਲਸ, ਉੱਥੋਂ ਦੀ ਹੁੰਦਾ ਹੋਇਆ ਚੰਡੀਗੜ੍ਹ ਦੀ ਖਾੜੀ ਹੈ, ਜੋ ਚੰਡੀਗੜ੍ਹ ਜੌਰਜ, ਉਹਦੇ ਵਿੱਚੋਂ ਪੰਜਾਬ ਦੇ ਵਿੱਚ ਐਂਟਰ ਹੁੰਦਾ ਜੀ ਇਹ। ਪੰਜਾਬ ਦੇ ਵਿੱਚ ਐਂਟਰ ਹੋਣ ਤੋਂ ਬਾਅਦ ਇਹ ਬੇਸਿਕਲੀ ਤੁਹਾਡਾ ਪਟਿਆਲਾ ਸੰਗਰੂਰ ਐਂਡ ਮਾਨਸਾ ਜੋ ਇਹਦਾ ਡਿਸਟ੍ਰਿਕਟ ਨੇਗੀਆਂ ਸਾਊਥ ਦੇ ਵਿੱਚ, ਇਹਨਾਂ ਦੇ ਸਾਊਥ ਦੇ ਵਿੱਚ ਲੰਘਦਾ ਸਾਰਿਆਂ ਦੇ, ਇਹਨਾਂ ਡਿਸਟ੍ਰਿਕਟ ਦੇ ਵਿੱਚ ਇਹ ਪਾਇਆ ਜਾਂਦਾ ਗਾ ਜੀ। ਉਸ ਤੋਂ ਬਾਅਦ ਇਹ ਜਾ ਕੇ ਇਸ ਸਟ੍ਰੀਮ ਨੂੰ ਪੰਜਾਬ ਤੋਂ ਬਾਹਰ ਨਿਕਲ ਤੋਂ ਬਾਅਦ ਇਹਨੂੰ ਬੋਲਿਆ ਜਾਂਦਾ ਹਕਰਾ ਨਾਮ ਦਿੱਤਾ ਜਾਂਦਾ। ਅਤੇ ਹਨੂਮਾਨਗੜ੍ਹ ਜੋ ਗੰਗਾਨਗਰ ਡਿਸਟ੍ਰਿਕਟ ਦੇ ਵਿੱਚ ਰਾਜਸਥਾਨ ਦੇ ਵਿੱਚ ਪਾਇਆ ਜਾਂਦਾ, ਉੱਥੇ ਜਾ ਕੇ ਇਹ ਅਲੋਪ ਹੋ ਜਾਂਦਾ, ਯਾਨੀ ਕਿ ਖਤਮ ਹੋ ਜਾਂਦਾ ਗਾ। ਇਹ ਤੁਹਾਡਾ ਨੋਰਮਲ ਰਿਵਰ ਨਹੀਂ ਹੈ, ਇਸਦਾ ਜੋ ਕੈਚਮੈਂਟ ਏਰੀਆ ਜੋ ਕਹਿੰਦਾ ਭਾਵ ਤੁਸੀਂ ਚੜ੍ਹਾਈ ਕਹਿ ਸਕਦੇ ਹੋ, ਉਹ ਵੈਰੀ ਕਰਦੀ ਰਹੀ ਹੈ 5 ਤੋਂ 8 ਕਿਲੋਮੀਟਰ ਤੱਕ, ਕਿਸੇ ਟਾਈਮ ਦੇ ਵਿੱਚ ਇੰਨਾ ਚੌੜਾ ਇਹ ਵਗਦਾ ਹੁੰਦਾ ਸੀ। ਸੋ ਇਹ ਸੋਚਿਆ ਜਾਂਦਾ ਕਿ ਉੱਪਰੋਂ ਸਤਲੁਜ ਅਤੇ ਨੀਚੋਂ ਜਮੁਨਾ, ਇਹਨਾਂ ਦੋਨਾਂ ਦਾ ਪਾਣੀ ਘੱਗਰ ਨੂੰ ਭਰਦਾ ਹੁੰਦਾ ਸੀਗਾ ਕਿਸੇ ਟਾਈਮ ਦੇ ਵਿੱਚ, ਐਂਸ਼ੀਅਨਟ ਟਾਈਮ ਦੀ ਗੱਲ ਹੋਊਗੀ। ਅਤੇ ਉਸ ਟਾਈਮ ਇਹਦਾ ਬੈੱਡ ਜੋ ਏਰੀਆ ਸੀ 5 ਤੋਂ 8 ਕਿਲੋਮੀਟਰ ਚੌੜਾ ਹੋ ਗਿਆ ਸੀਗਾ।
बट अज के टाइम के सतलुज तो यमुना का कोर्स चेंज हो गया, सतलुज इस साइड वगन लग गया, यमुना नीचे वगन लग गई, तो यह रिवर की तोड़ा खाली हो गया। तो सिर्फ जो मानसून आँदी है जां मीह वगैरह ज़्यादा पैंदे ने उदों ही इस दे विच पानी पैंदा गा, तो उदों ही यह की है एक लाइफ जनरेट करदा गा। हुण आपां डिस्ट्रिक्ट्स की गल कर लैने, रावी जो सतलुज रिवर सतलुज आ उहते कहिड़ियां-कहिड़ियां डिस्ट्रिक्ट मेन पाई जांदियां ने, रूपनगर, नवांशहर, जलंधर, कपूरथला, तरन तारण, लुधियाना, मोगा, फिरोजपुर ते फाजिलका। रावी रिवर उपर अमृतसर, पठानकोट ते गुरदासपुर पाए जाते हैं, ब्यास उपर गुरदासपुर, पठानकोट, अमृतसर, तरन तारण, हुशियारपुर एंड कपूरथला, यह तुहाडियां जो नेगियां डिस्ट्रिक्ट पाए जाते हैं जी। सो ये अपनी इस दी पंजाब दी जो सी फ्यूजियोग्राफी सी, ते आपां किवें किवें डिवाइड कीता, किहड़े किहड़े रिवर चलते हैं। इस तो बाद कल की क्लास के आप क्लाइमेट वगैरह पंजाब का देखेंगे, सॉयल्स वगैरह देखेंगे, किहड़े-किहड़े रामसर साइट्स अपने लिए पाए जाते हैं, बेसिकली वो आप चीज़ा चेक कर लेंगे जी। अगर कोई भी तुम्हें डाउट लगता है तो ओबियसली तुम टैलीग्राम चैनल पर विजिट करके सू पुछ सकते हो, जो कमेंट सैक्शन के यूट्यूब पा सकते हो। सो अज की क्लास के लिए इन्ना ही, आप कल मिलेंगे जी, धन्यवाद।